ਜਦੋਂ ਔਖਾ ਵੇਲਾ ਆ ਜਾਣ ਔਖੀਆਂ ਘੜੀਆਂ ਆ ਜਾਣ ਤਾਂ ਰੱਬ ਕੋਲੋਂ ਸਬਰ ਨਾਲ ਤੇ ਨਮਾਜ਼ ਨਾਲ ਮਦਦ ਮੰਗਿਆ ਕਰ ਅੱਲਾਹ ਪਾਕ ਦੀ ਕਸਮ ਅੱਲਾਹ ਸਬਰ ਕਰਨ ਵਾਲਿਆਂ ਦਾ ਅਜਰ ਵੀ ਜ਼ਾਇਆ ਨਹੀਂ ਕਰਦੇ ਅੱਲਾਹ ਨਮਾਜ਼ ਪੜ੍ਹਨ ਵਾਲਿਆਂ ਦੇ ਦੁੱਖ ਵੀ ਸਮੇਟ ਲਿਆ ਕਰਦੇ ਨੇ ਅੱਲਾ ਸਾਨੂੰ ਵੀ ਬੋਲਾ ਲੈ ਅਸੀਂ ਜਾਣਾ ਅੱਜ ਨੂੰ ਅੱਲਾ ਸਾਨੂੰ ਵੀ ਬੋਲਾ ਲੈ ਅਸੀਂ ਜਾਣਾ ਅੱਜ ਨੂੰ ਸਾਡੀ ਇਹੋ ਹੀ ਦੁਆ ਮੌਲਾ ਲੈ ਜਾ ਸਭ ਨੂੰ ਇਨਨਾ ਅਲਹਮਦੁਲਿਲਾ ਅਲਹਮਦੁਲਿਲਾ ਨਹਮਦੁਹੁ ਵਨਸਤਾਈਨੁਹੁ ਵਨਸਤਗਫਿਰੁ نعوذ بالله من شرور أنفسنا ومن سيئات أعمالنا من يهده الله فلا مضل له ومن يضلل فلا هادي له أشهد أن لا إله إلا الله وحده لا شريك له وأشهد أن محمدا عبده خير الحديث كتاب الله وخير الهدي هدي محمد صلى الله عليه وسلم وشر الأمور محدثاتها وكل محدثة بدعة وكل بدعة ضلالة وكل ضلالة في النار اللهم صل على محمد وعلى آل محمد وبارك وسلم وصل عليه اللهم انفعنا بما علمتنا وعلمنا ما ينفعنا وزدنا علما رب اشرح لي صدري ويسر لي امري واحلل عقدة من لساني يفقه قولي رب زدني علما وفهما أعوذ بالله السميع من الشيطان الرجيم بسم الله الرحمن الرحيم كتاب إبراهيم إنه كان صديقا نبيا الله وحده لا شريك دي حمد والصلاة والسلام
ਬੇਸ਼ੁਮਾਰ ਅੱਲਾਹ ਤਾਲਾ ਦਾ ਦਰੂਦ ਸਲਾਮ ਆਮਿਨਾ ਦੇ ਲਾਲ ਪੈਗੰਬਰੇ ਬੇਮਿਸਾਲ ਮਹਿਬੂਬੇ ਰੱਬੇ ਦੁਲ ਜਲਾਲ ਸ਼ਫੀਉਲ ਮੁਸਲਿਮੀਨ ਰਹਿਮਤੁਲ ਲਿਲ ਆਲਮੀਨ ਸੈਯਦੁਨਾ ਵ ਇਮਾਮੁਨਾ ਮੁਹੰਮਦੁ ਰਸੂਲੁਲਾਹ ਸੱਲੱਲਾਹੁ ਅਲੈਹਿ ਵਆਲਿਹਿ ਵਸੱਲਮ ਵਾਸਤੇ ਪੂਰੇ ਸਾਲ ਦਾ ਕੀਮਤੀ ਤਰੀਨ ਖੁਤਬਾ ਜੁਮਾ ਜਿਸ ਜੁਮੇ ਦੀਆਂ ਨੇਕੀਆਂ ਪੂਰੇ ਸਾਲ ਦੇ ਜੁਮੇ ਨਾਲ ਕਦੀ ਵੀ ਮੁਕਾਬਲਾ ਪੂਰਾ ਸਾਲ ਦੀਆਂ ਨੇਕੀਆਂ ਇਸ ਜੁਮੇ ਦਾ ਮੁਕਾਬਲਾ ਨਹੀਂ ਕਰ ਸਕਦੀ। ਅਜ਼ੀਮ ਤਰੀਨ ਅਯਾਮ ਨੇ ਔਰ ਅਜ਼ੀਮ ਤਰੀਨ ਜੁਮਾ ਖੁਸ਼ ਨਸੀਬ ਹੋ ਤੁਸੀਂ ਇਸ ਜੁਮੇ ਦੇ ਪੂਰੇ ਅਜਰੋ ਸਵਾਬ ਦੇ ਵਸੂਲ ਲਈ ਆਗਾਜ਼ ਤੋਂ ਖੁਤਬਾ ਜੁਮਾ ਦੇ ਸਟਾਫ ਤੋਂ ਆ ਕੇ ਬੈਠੇ ਹੋ। ਇਨਸ਼ਾਅੱਲਾ ਕਿਆਮਤ ਨੂੰ ਇਸ ਖੁਤਬਾ ਜੁਮਾ 'ਤੇ ਫਖਰ ਕਰੋਗੇ ਕਿ ਅੱਲਾਹ ਵਾਕਈ ਦੁਨੀਆ 'ਤੇ ਇਸ ਜੁਮੇ ਨੂੰ ਤੂੰ ਕਮਾਲ ਬਖਸ਼ਿਆ ਔਰ ਦੂਸਰੇ ਨੰਬਰ 'ਤੇ ਕਬੂਲੀਅਤ ਦੀਆਂ ਘੜੀਆਂ ਨੇ ਇੰਤਹਾਈ ਮੁਤਬਰਕ ਅਯਾਮ ਨੇ ਦੁਆ ਕਰਨਾ ਅੱਲਾਹ ਜਿੰਨੇ ਅਵਲ ਵਕਤ 'ਤੇ ਤੇਰੇ ਘਰ ਅੰਦਰ ਕੁਰਾਨ ਹਦੀਸ ਦਾ ਜ਼ੌਕ ਔਰ ਸ਼ੌਕ ਲੈ ਕੇ ਆਏ ਨੇ ਅੱਲਾਹ ਇਹਨਾਂ ਦੀ ਨਸਲਾਂ ਦੇ ਅੰਦਰ ਵੀ ਕਦੀ ਜ਼ਿੰਦਗੀ 'ਚ ਫਾਕਾ ਨਾ ਆਏ ਅੱਲਾਹ ਇਹਨਾਂ ਦੇ ਔਰ ਇਹਨਾਂ ਦੀਆਂ ਨਸਲਾਂ ਦੇ ਅੱਲਾਹ ਦੁੱਖ ਗਮ ਫਿਕਰ ਅੱਲਾਹ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਖਤਮ ਫਰਮਾ ਦੇ ਔਰ ਮਾਲਕਾ ਜਿਨ੍ਹਾਂ ਕੋਲ ਆਪਣੇ ਮਕਾਨ ਕੋਈ ਨਹੀਂ ਅੱਲਾਹ ਆਪਣੇ ਘਰ ਨਸੀਬ ਫਰਮਾ ਦੇ ਜਿਹੜੇ ਮਾਲਕਾ ਮਹਿੰਗਾਈ ਦੇ ਦੁਖੀ ਨੇ ਅੱਲਾਹ ਕਾਰੋਬਾਰ 'ਚ ਬਰਕਤਾਂ ਨਸੀਬ ਫਰਮਾ ਦੇ ਅੱਲਾਹ ਜਿਹੜੇ ਇਹਨਾਂ 'ਚ ਬਿਮਾਰ ਨੇ ਬਿਮਾਰਾਂ ਨੂੰ ਸ਼ਿਫਾ ਅਤਾ ਫਰਮਾ ਦੇ ਹੁਣ ਇੱਕ ਦੁਆ ਹੈ ਤੜਪ ਕੇ ਆਮੀਨ ਆਖਿਆ ਜੇ ਅੱਲਾਹ ਜਿਵੇਂ ਇੱਥੇ ਰੌਣਕ ਲੱਗੀ ਹੈ ਇਹ ਸਾਰੀ ਰੌਣਕ ਇਹਦੀ ਬੈਤੁੱਲਾ 'ਚ ਪੁਜਾ ਦੇ ਅੱਲਾਹ ਬਾਰ ਬਾਰ ਆਪਣੇ ਘਰ ਦਾ ਹੱਜ ਨਸੀਬ ਫਰਮਾਏ ਬੜੇ ਹੀ ਖੁਸ਼ ਨਸੀਬ ਹੋ ਅੱਲਾਹ ਜਾਣਦਾ ਬੜਾ ਹੀ ਦਿਲ ਰਾਜ਼ੀ ਹੁੰਦਾ ਉਹ ਬੰਦੇ ਨਾਲ ਦਾ ਲੱਕੀ ਬੰਦਾ ਕੋਈ ਨਹੀਂ ਜਿਹੜਾ ਅਵਲ ਵਕਤ 'ਤੇ ਜੁਮਾ ਪੜ੍ਹਨ ਆਉਂਦਾ ਹੈ। ਕਰੋੜਾਂ ਅਰਬਾਂ ਖਰਬਾਂ ਦੇ ਸਰਮਾਏ ਇੱਕ ਪਾਸੇ ਜਿਹੜਾ ਅਵਲ ਵਕਤ 'ਤੇ ਜੁਮਾ ਪੜ੍ਹਨ ਆਏ ਉਹ ਦੁਨੀਆ ਦੇ ਅਮੀਰ ਤਰੀਨ ਬੰਦੇ ਨਾਲੋਂ ਜ਼ਿਆਦਾ ਅਮੀਰ ਤਰੀਨ ਹੈ ਕਿਉਂਕਿ ਉਹਨਾਂ ਨੇ ਅੱਲਾਹ ਦੀਆਂ ਰਹਿਮਤਾਂ ਦੇ ਖਜ਼ਾਨੇ ਲੁੱਟ ਲੈਣੇ। ਅੱਲਾਹ ਤੁਹਾਨੂੰ ਇਹ ਬਹਾਰ ਬਾਰ ਬਾਰ ਨਸੀਬ ਫਰਮਾਏ। ਸੈਯਦੁਨਾ ਇਬਰਾਹੀਮ ਅਲੈਹਿਸ ਸਲਾਮ ਦੇ ਹਵਾਲੇ ਨਾਲ ਕੋਈ ਦੋ ਤਿੰਨ ਖੁਤਬਾਤ ਤੁਸੀਂ ਸਮਾਤ ਫਰਮਾ ਚੁੱਕੇ ਹੋ ਔਰ ਮੈਂ ਅੱਜ ਦੋ ਵਾਕੇ ਜਾਂ ਤਿੰਨ ਉਹਨਾਂ ਦੀ ਜ਼ਿੰਦਗੀ ਦੇ ਤੁਸੀਂ ਅਹਬਾਬ ਦੇ ਗੋਸ਼ ਗੁਜ਼ਾਰ ਕਰਨੇ ਨੇ ਔਰ ਪਤਾ ਦੇਣਾ ਔਲਾਦਾਂ ਵਾਲਿਓ ਆਪਣੀ ਜਾਨ ਦੇ ਬੰਦਾ ਦੁੱਖ ਝੱਲ ਲੈਂਦਾ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੱਲ ਲੈਂਦਾ ਅਤੇ ਔਲਾਦ ਅਤੇ ਅਗਰ ਦੁੱਖ ਆਏ ਤਾਂ ਬੰਦੇ ਕੋਲੋਂ ਬਰਦਾਸ਼ਤ ਹੁੰਦਾ ਨਹੀਂ ਬਰਦਾਸ਼ਤ ਹੁੰਦਾ ਬੰਦਾ ਆਉਂਦਾ ਮੈਂ ਮੁਸੀਬਤ ਝੱਲਾਂ ਮੇਰੀ ਔਲਾਦ ਅੱਲਾਹ ਕਰੇ ਸੁਖੀ ਹੋ ਜਾਏ। ਇਹ ਮਜ਼ਦੂਰ ਜਾ ਕੇ ਵੇਖੋ ਬਾਹਰ ਦੇ ਮਮਾਲਿਕ ਅੰਦਰ ਅੱਲਾਹ ਜਾਣਦਾ ਬਿਲਡਿੰਗਾਂ ਦੇ ਬਾਹਰ ਲਮਕੇ ਨੇ ਸ਼ੀਸ਼ੇ ਲਾਉਣ ਡਿਆ ਨੇ ਰੰਗ ਕਰਨ ਡਿਆ ਨੇ ਟੈਲਾਂ ਲਾਉਣ ਡਿਆ ਨੇ ਧੋਪੇ ਛਾਏ ਕੁਝ ਵੀ ਹੈ ਇਹ ਪੁੱਛੋ ਜਾ ਕੇ ਉਹਨਾਂ ਦੀਆਂ ਤੇ ਜ਼ਿੰਦਗੀਆਂ ਹੀ ਧੁੱਪੇ ਛਾਵੇਂ ਲੰਘ ਜਾਂਦੀਆਂ ਨੇ ਉਹ ਹੀ ਕਿਹਦਾ ਸੋਚਣ ਡਿਆ ਉਹ ਆਂਦੇ ਨੇ ਯਾਰ ਕੋਈ ਗੱਲ ਨਹੀਂ ਇਹ ਚਾਰ ਦਿਨ ਦੁੱਖ ਦੇ ਕੱਟ ਲਾਂਗੇ ਔਰ ਮੇਰੀ ਔਲਾਦ ਤੇ ਕਿਸੇ ਸੋਹਣੇ ਘਰ 'ਚ ਰਹਿ ਗਈ
میری اولاد تے کتے سونی جگہ تے بہ گی کھائے گی پیئے گی اور اللہ جاند ہے وہ تو پیٹنگے نے تے وہ تو پدی کمائی کر کے اولاد دے اے سی دے بل دین دے اولاد سکھی ہو جائے اولاد کو غم فکر نہ آئے بندہ اپنی جان تے چل لیندا ہے اولاد میں تے کیسے بندے نو جاننا مرن دے قریب ہویا ہے اور جگر دا پرابلم ہے ڈاکٹر نے کہا کہ 80 لاکھ روپیہ لگنا ہے اور انڈیا جو ادا اور ٹرانسپلانٹ کہندے نے یا کوئی ادھر دا چکر ہے وہ نظام ہونا ہے انہیں ویکھیا کہ میری عمر 70 سال تو ٹپ گئی ہے تے مزہ جوڑ جوڑ کے میں آ سرمایہ بنایا آندا پتر میں تکلیف چل لاں گا ہول میں ٹرانسپلانٹ کرا کے 10-5-2-4 سال جی لاں گا تے کی مینوں فائدہ ہے پتر اے تسی اپنے واسطے رکھو میں تہاڈی دولت ضائع نہیں کرنا چاہندا کمائی بھی آپ ہے لیکن اولاد دے سکھ واسطے 3 سال تڑپ کے منجی تے کڈے نے اپنا علاج نہیں کرایا اولاد واسطے تڑپ کے دنیا تو چلا گیا ہے تے جے اجے بھی اولاد قبر تے کھلو کے یا گھر اندر بہ کے ربا نغفر لی والے والے دیا والل مومنین اجے بھی او اولاد رب ارحمہما کما ربیانی صغیرا او جملے تے ترانے نہ بولے اپنے ماپیاں دی بخشش دی دعا نہ کرے اللہ پاک دی قسمیں ایسی اولاد نالو بدبخت بھی دنیا تے کوئی نہیں لیکن میں چنگی اولاد دا تذکرہ کرن لگا ہاں جناب خلیل اپنی جان تے دکھ کنے کو چلے نے گھر چھڑنا پیا ابے کولو مار کھادی ہے جائیداد تو آگ ہو گیا نے بادشاہ نے ٹکر لئی ہے قوم نے ماریا کٹیا ہے اگے جانا پیا اگے تے بندہ سڑن مرن ہی جاندا ہے نا اے تے اونوں کی پتہ کہ میں بچ جانا ہے اے تے رب دا نظام ہے کہ اللہ نے خلیل علیہ السلام نو بچا لیا ہے اخیر جان دی بازی لائی ہے لیکن او دکھ بندہ محسوس نہیں کرتا جیڑا خلیل نے اگلی زندگی وچ 1-2 دکھ چلے نے آؤ میں انہاں دا تذکرہ کراں اور دعا کراں اللہ جنہیں اول وقت تے جمعہ پڑھن آئے نے ساریاں نو دکھا تے ازمائشاں سو ساری زندگی محفوظ فرمائے اللہ کسے نو اولاد دا دکھ نہ دکھائے اللہ کسے نو فیملی دا دکھ نہ دکھائے اے دکھ کمر توڑ دیندے نے جناب خلیل علیہ السلام ہن نہ اگ تو نکلے تے ہن ایتھے رہن تے گزارا کوئی نہیں ہن ہجرت دے آرڈر آ گئے نے لو قرآن سن لو اور کلیجے ٹھار لو اللہ قرآن دیاں سانو بہاراں نصیب فرمائے جناب خلیل تور پہ نے اپنی بیوی نو نال لے لیا تے آندے نے انی زائبن الی ربی سیہدی میں اپنے رب وال جا رہا ہاں میرا اللہ مینوں بہتر رستے دکھائے گا اپنے رب والے ہجرت کر کے تلیا جانا وا اللہ اللہ پتا جے نا اولادا والے ہو کدی بے اولادا کولو دکھ تے جا کے پوچھو نا کدی بے اولادا نو جا کے دیکھو تے صحیح نا راتاں روندیاں گزر جاندیاں نے میں بے اولاد جوڑے روندیاں ویکھے نے آدھے نے مالکا جائیداد دیتیاں نہیں انہاں جائیداد دا وارث وی عطا کر دے میں تے جوڑے دن رات تلے لیندے ویکھے میں تے جوڑیاں نو جگہ جگہ کریا کریا بستی بستی نگر نگر دوائیاں کھاندے ویکھیا جسم پھول گئے نے دوائیاں کھا کھا کے ہڈیاں کمزور پی گئیاں میڈیسن کھا کھا کے کدی ایتھوں دم کدی اوتھوں دم بے اولاد جوڑے روندے نے میں دعا کرنا تڑپ کے آمین کے آدے اللہ جنے بے اولاد نے ساڈے ویر نے ساڈے برا نے ساڈیاں بہناں نے ساڈیاں دھیاں نے اللہ بے اولادیاں نوں نورینا اولاد عطا فرما دے اللہ جنہاں نوں اولاداں دتیاں نہیں اولاد دا رونق تے اولاد دا سکھ نصیب فرمائے آؤ ذرا غور فرمانا جناب خلیل علیہ السلام
ਇੱਥੋਂ ਨਿਕਲੇ ਨੇ ਚੱਲਦਿਆਂ ਚੱਲਦਿਆਂ ਇਹ ਜਨਾਬ ਦੇ ਔਲਾਦ ਵੀ ਨੇ ਔਰ ਚੱਲਦਿਆਂ ਚੱਲਦਿਆਂ ਬੀਵੀ ਨਾਲ ਹੈ ਮੁਲਕੇ ਸ਼ਾਮ ਦਾ ਇਰਾਦਾ ਹੈ ਤੇ ਮਿਸਰ ਦੇ ਇਲਾਕੇ ਅੰਦਰ ਗਏ ਨੇ ਅੱਲਾਹ ਅੱਲਾਹ ਮਿਸਰ ਅੰਦਰ ਇੱਕ ਐਸਾ ਤੂਫਾਨ ਬਦਤਮੀਜ਼ੀ ਵਪਾਰ ਕਰਨ ਵਾਲੇ ਨੇ ਕੀਤਾ ਇਹਨੇ ਜਨਾਬ ਆਪਣੇ ਸ਼ਿਕੰਜੇ ਲਾਏ ਨੇ ਆਪਣੇ ਫੌਜੀਆਂ ਨੂੰ ਅਲਰਟ ਕੀਤਾ ਕੋਈ ਆਉਣ ਜਾਣ ਵਾਲਾ ਵੇਖਣਾ ਜਿਹਦੀ ਬੀਵੀ ਖੂਬਸੂਰਤ ਹੋਏ ਬਾਦਸ਼ਾਹ ਆਉਂਦਾ ਮੇਰੇ ਮਹਿਲ ਅੰਦਰ ਪਹੁੰਚਣੀ ਚਾਹੀਦੀ ਹੈ ਜਨਾਬ ਖਲੀਲ ਅਲੈਹਿਸ ਸਲਾਮ ਨਾ ਸੈਯਦ ਸਾਰਾ ਨੇ ਰਜ਼ੀ ਅੱਲਾਹੁ ਤਾਲਾ ਅਨਹਾ ਇਹ ਜਨਾਬ ਵੱਲ ਮੁਖਤਸਰ ਹੈ ਸੈਯਦ ਸਾਰਾ ਬਾਦਸ਼ਾਹ ਦੇ ਫੌਜੀ ਲੈ ਕੇ ਚੱਲੇ ਨੇ ਸੈਯਦ ਖਲੀਲ ਨੂੰ ਆਉਂਦੇ ਨੇ ਇਹ ਤੁਹਾਡੀ ਲੱਗਦੀ ਕੀ ਹੈ ਖਲੀਲ ਆਉਂਦੇ ਨੇ ਇਹ ਮੇਰੀ ਸਿਸਟਰ ਇਹ ਮੇਰੀ ਬਹਿਣ ਹੈ ਅੱਲਾਹ ਅੱਲਾਹ ਤੇ ਆਪਣੀ ਬੀਵੀ ਨੂੰ ਬੁਲਾ ਕੇ ਕਹਿਣ ਲੱਗੇ ਨੀ ਕਰਮਾ ਵਾਲੀਏ ਇਸ ਵੇਲੇ ਰੂਹੇ ਜ਼ਮੀਨ ਤੇ ਤੇਰੇ ਮੇਰੇ ਇਲਾਵਾ ਮੁਸਲਮਾਨ ਕੋਈ ਨਹੀਂ ਇਸਲਾਮੀ ਰਿਸ਼ਤਾ ਮੁਆਖਾਤ ਦੇ ਹਵਾਲੇ ਨਾਲ ਮੈਂ ਆਪਣਾ ਰਿਸ਼ਤਾ ਦੱਸਿਆ ਕਿ ਹਯਾ ਕਰਦਾ ਹੈ ਦੂਜਾ ਤੂੰ ਮੇਰੇ ਚਾਚੇ ਦੀ ਬੇਟੀ ਪਹਿਲੇ ਰਿਸ਼ਤਿਆਂ ਨੂੰ ਮੈਂ ਇੱਥੇ ਐਕਸਪਲੇਨ ਕੀਤਾ ਹੈ ਤੇ ਤੂੰ ਵੀ ਇਹੀ ਗੱਲ ਕਰਨੀ ਹੈ ਤਾਂ ਕਿ ਹਯਾ ਕਰ ਜਾਏ ਪਰ ਉਸ ਬਗੈਰ ਤੂੰ ਹਯਾ ਕੋਈ ਨਹੀਂ ਸੈਯਦ ਸਾਰਾ ਕਮਰੇ ਅੰਦਰ ਪਹੁੰਚਿਆ ਨਾ ਇੱਥੇ ਫੈਸਲਾ ਬਾਦੀ ਇੱਕ ਹੋਰ ਗੱਲ ਨੋਟ ਕਰਨਾ ਸੈਯਦ ਨਾ ਜਨਾਬੇ ਖਲੀਲ ਅਲੈਹਿਸ ਸਲਾਤੁ ਵਸਲਾਮ ਇੱਜ਼ਤ ਤੇ ਗੈਰਤ ਦਾ ਮਸਲਾ ਹੈ ਅੱਲਾਹ ਪਾਕ ਦੀ ਕਸਮ ਬੰਦੇ ਤੇ ਐਸਾ ਮੌਕਾ ਆ ਜਾਏ ਬੰਦੇ ਜੀਂਦੇ ਜੀ ਮਰ ਜਾਂਦੇ ਨੇ ਮੈਂ ਤੇ ਖੁਦ ਖੁਸ਼ੀਆਂ ਕਰਦੇ ਬੰਦੇ ਵੇਖੇ ਜਦੋਂ ਇੱਜ਼ਤ ਦਾ ਗੈਰਤ ਦਾ ਮੌਕਾ ਆ ਜਾਏ ਤੇ ਖਲੀਲ ਨਾਲੋਂ ਗੈਰਤਮੰਦ ਕੌਣ ਹੋ ਸਕਦਾ ਹੈ ਅੱਲਾਹ ਅੱਲਾਹ ਜਦੋਂ ਇਹਨੂੰ ਲੈ ਕੇ ਸੈਯਦ ਸਾਰਾ ਨੂੰ ਤੁਰ ਗਏ ਨੇ ਨਾ ਮੇਰੇ ਖਲੀਲ ਨੇ ਚਾਰ ਸਵੇਰੇ ਵੇਖਿਆ ਅੱਲਾਹ ਰੱਬ ਤੇ ਤਵੱਕਲ ਪੂਰਾ ਯਕੀਨ ਪੂਰਾ ਅੱਲਾਹ ਪਾਕ ਤੇ ਇਤਮਾਦ ਪੂਰਾ ਔਰ ਕੁਰਾਨ ਨੇ ਆਖਿਆ ਹੈ ਨਾ ਇਹ ਤੇ ਤੁਹਾਨੂੰ ਤਾਲੀਬਾਨ ਬਾਅਦ ਵਿੱਚ ਮਿਲ ਗਿਆ ਨੇ ਆਵਾਜ਼ ਆਉਂਦੀ ਹੈ ਯਾ ਅਯੋ ਹੱਲਜ਼ੀਨਾ ਆਮਨੂ ਇਸਤਾਈਨੂ ਬਿਸਬਰ ਵਸਲਾ ਇਨਲਾ ਮਅਸਾਰ ਬਰੀਮ ਜਦੋਂ ਔਖਾ ਵੇਲਾ ਆ ਜਾਏ ਨਾ ਔਖੀਆਂ ਘੜੀਆਂ ਆ ਜਾਣ ਤੇ ਰੱਬ ਕੋਲੋਂ ਸਬਰ ਨਾਲ ਤੇ ਨਮਾਜ਼ ਨਾਲ ਮਦਦ ਮੰਗਿਆ ਕਰ ਅੱਲਾਹ ਪਾਕ ਦੀ ਕਸਮ ਅੱਲਾਹ ਸਬਰ ਕਰਨ ਵਾਲਿਆਂ ਦਾ ਅਜਰ ਵੀ ਜ਼ਾਇਆ ਨਹੀਂ ਕਰਦੇ ਅੱਲਾਹ ਨਮਾਜ਼ ਪੜ੍ਹਨ ਵਾਲਿਆਂ ਦੇ ਦੁੱਖ ਵੀ ਸਮੇਟ ਲਿਆ ਕਰਦੇ ਨੇ ਮੈਂ ਸਦਕੇ ਜਾਵਾਂ ਮੇਰੇ ਖਲੀਲ ਨੇ ਵੁਜ਼ੂ ਕੀਤਾ ਹੈ ਮੁਸੱਲੇ ਤੇ ਆ ਗਏ ਨੇ ਹੱਥ ਬੰਨ ਲੈ ਨੇ ਨਾਲੇ ਰੋਈ ਜਾਂਦੇ ਨੇ ਨਾਲੇ ਨਮਾਜ਼ ਪੜ੍ਹੀ ਜਾਂਦੇ ਨੇ ਮਾਲਕਾ ਇੱਜ਼ਤ ਦੇ ਗੈਰਤ ਦੇ ਮਸਲੇ ਨੇ ਫਰਮਾਇਆ ਮੇਰੇ ਖਲੀਲ ਸਾਰੀ ਜ਼ਿੰਦਗੀ ਤੂੰ ਮੇਰੀ ਨਹੀਂ ਮੋੜੀ ਖਲੀਲ ਮੈਂ ਤੇਰੀਆਂ ਕਿਵੇਂ ਮੋੜ ਸਕਦਾ ਵਾਂ ਅੱਲਾਹ ਅੱਲਾਹ ਮੈਂ ਦੇਖ ਸੀਰਤ ਇੱਕ ਜਨਾਬ ਤਫਸੀਰ ਅੰਦਰ ਪੜ੍ਹਿਆ ਅੱਲਾਹ ਜ਼ੁਲ ਜਲਾਲ ਨੇ ਐਡ ਸੈਯਦ ਦਾ ਸਾਰਾ ਤੇ ਬਾਦਸ਼ਾਹ ਦਾ ਸਾਰਾ ਮੰਜ਼ਰ ਖਲੀਲ ਦੇ ਸਾਹਮਣੇ ਸਕਰੀਨ ਚਲਾ ਦਿੱਤੀ ਹੈ ਕਿਤੇ ਖਲੀਲ ਨੂੰ ਸਾਹਮਣੇ ਪਤਾ ਲੱਗੇ ਹੁੰਦਾ ਕੀ ਪਿਆ ਇਹ ਤਾਂ ਸੈਯਦ ਦਾ ਸਾਰਾ ਚਲੀਆਂ ਗਈਆਂ ਬਾਦਸ਼ਾਹ ਵਕਤ ਤੂੰ ਵੇਖਿਆ ਉਹਦੀਆਂ ਨੀਅਤਾਂ ਉਹਦੀਆਂ ਨਜ਼ਰਾਂ ਭੈੜੀਆਂ ਨੇ ਕਹਿਣ ਲੱਗੀ ਸਰਕਾਰ ਮੈਨੂੰ ਮੂੰਹ ਹੱਥ ਧੋ ਲੈਂਦੇ ਹੋ ਉਹਨੇ ਕਿਹਾ ਉਧਰ ਵਾਸ਼ਰੂਮ ਹੈ ਇਹਨਾਂ ਜਾ ਕੇ ਵੁਜ਼ੂ ਕੀਤਾ ਹੈ ਰੱਬ ਦਾ ਲੈਣਾ ਮਲਾ ਲਈਆਂ ਨੇ ਤੇ ਬਾਦਸ਼ਾਹ ਵਕਤ ਉੱਠ ਕੇ ਆਉਂਦਾ ਸੈਯਦ ਸਾਰਾ ਤੇ ਬੇਗੈਰਤੀ ਦਾ ਹੱਥ ਪਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਸੈਯਦ ਸਾਰਾ ਦੇ ਅਲਫਾਜ਼ ਕੀ ਨੇ ਆਦੀਆਂ ਨੇ ਅੱਲਾਹੁਮਾ ਇਨ ਕੁੰਤੁ ਆਮੰਤੁ ਬਿਕਾ ਵਾ ਬਿਰਸੂਲਿਕਾ ਵਾ ਅਹਸਨਤੁ ਫਰਜੀ ਇਲਾ ਅਲਾ
زوجی فلا تسلط علی الکافر. اللہ تو اس گل نو جاننا ہے نا میں تیرے تے ایمان لے کے آئی ہاں. اللہ تو جاننا ہے نا میں تیرے نبی تے ایمان لے کے آئی ہاں. مالکا تو جاننا ہے نا اینا سر دے والا تو لے کے پیراں دے نواں تک میں ساری زندگی عزت دیاں حفاظت کیتیاں نے. اللہ اگر تینوں میرا عمل چنگا لگدا ہے اس ظالم نو میرے قریب نہ آن دئی. اللہ اللہ اے بادشاہ اے دعا کیتی ہے نا تے بادشاہ زمین تے ڈگ پیندا ہے تڑپن لگ پیندا ہے. بادشاہ زبان بند ہو گئی ہے ایدا جسم بے جان ہو جاندا ہے تڑپ تڑپ کے گر جاندا ہے. سیدہ سارا نے ویکھیا بادشاہ انج لگدا ہے دنیا تو جا رہا ہے. سیدہ نے ہاتھ چکے نے مالکا جے اینوں کچھ ہو گیا اینا کہنا ساڈے بادشاہ نو اینا مارے ہے. اللہ سی تے مسافر ہاں تے سادی انہاں نے جناب زندگی دا مسئلہ بنا دینا ہے. مالکا میں تینوں آنی ہاں اینوں شفاواں عطا فرما دے. بادشاہ پھر صحیح سلامت ہو جاندا ہے دوبارہ بدنیتی دا ہاتھ پاندا ہے تے سیدہ سارا دے قریب آن دی کوشش کردا ہے. پھر آندیاں نے اللہم ان کنت آمنت بکا و برسولکا و احسنت فرجی الا علی زوجی فلا تسلط علی الکافر. دو مرتبہ ان جی ہویا پھر بادشاہ گریا پھر دعاواں پھر ٹھیک ہویا. تیجی مرتبہ آ رہا ہے پھر دعاواں پھر گریا. تیجی مرتبہ دعا کیتی پھر ٹھیک ہویا. اللہ سارا جند جند کہی جاندی ہے اونج اونج کری جاندا ہے. اللہ تو اسے تو آواز آندی ہے اور کائنات دے لوگ جدو بندہ جند جند میں کہنا وا اونج اونج کرتا رہندا ہے اودے تے کڑی آ جائے جویں جویں او آندا ہے میں رب اونج اونج کرتا رہندا ہے. مولانا حبیب الرحمان خلیق صاحب حافظہ اللہ تعالیٰ علامہ صاحب ساڈے استاد محترم ایتھے واقعہ نہیں سنا گیا تہاڈے تو اکثر لوگ نہیں سن. انہاں بڑا پیارا ایک واقعہ سنایا. فرمان لگے دراصل سے شرک پور تک بابا جی ہے تے گل لمبی نہ ہو جائے. لوکاں نے فوکس کیتا ہے کہ جدوں بابا دعا کردا ہے رب موڑدا. اچھی بولو رب نہیں موڑدا. جدوں کتے کوئی اوکھا سوکھا ویلا ہوندا ہے بابا ہاتھ چکدا ہے تے رب اونجی کردا ہے. میں سارا پنڈ دعا کردا رہ جدوں تک بابے دے ہاتھ شامل نہیں ہوندے گل پوری نہیں ہوندی. بابا جی کی گل ہے لوکاں نے فوکس کر لیا نا بابا جی گل کی ہے. بابا جی آندے نے گل کی ہے کوئی بھی نہیں آ روٹین دے کم نے. ایک واری دو واری تین بابے کولوں بار بار پوچھیا. بابا آندا ہے میرا رب نا ایگریمنٹ دے وے کہ ربا جی میں توں کہے گا اونج میں کریا کراں گا تے جی میں کدی میں کہہ دا اونج توں کر دیا تے میرا او نظام سیدھا ہے. اینی سیدہ سارا دے حالات نے جی میں رب کہیندا رہیا ہے سارا اونج اونج اچھی بولو یا تسی تے نہ کریا جے پیسہ تے تہاڈی تے اپنی مرضی ہے. ایویں ٹینشن لے جاندے ہو جویں جویں رب کہیندا رہیا سیدہ اونج اونج اچھی بولو کاندی رہی ہے. اللہ چوڑی چوکے آنے سانو بھی انجدا بنا دے. اچھی کہو اللہ سانو اپنا بنا لے تے جویں پھر سارا کہندی رہی ہے رب اونج اونج کہتا رہا ہے. اللہ اللہ تین مرتبہ انج ہوندا ہے تے سیدہ سارا وہ آ کہندا جا تو مینوں نہیں سمجھ آوندی اے کی اللہ دی بندی ہے. جویں جویں بولدی ہے اونج اونج ہوندا جاندا ہے. انہیں اپنی درباریاں نو بلایا درباریو تہانوں میں عورت دی گل کیتی تسی تے کو عجیب پری یا جن لے کے آ گئے ہو. میں حیران پریشان ہاں ایدی بلی دا اشارہ ہوندا ہے جن چاہدی ہے اونج ہوندا جاندا. میں سد کے جاوا سیدہ سارا نو توریا بہت سارے گفٹ بھی دیتے نے تے نال اپنی بیٹی حاضرہ نو سارا دی غلامی اندر دے کے توڑ چھڑیا ہے. کدی غور تے کرنا کت
ਕਿਤੇ ਮੁਸੀਬਤਾਂ ਅੰਦਰ ਡੁੱਬੇ ਨੇ, ਕਿਤੇ ਮੁਸਾਫਰ ਨੇ, ਕਿਤੇ ਤਕਲੀਫਾਂ ਤੇ ਪਰੇਸ਼ਾਨੀਆਂ ਦੇ ਘੇਰੇ ਨੇ, ਪਰ ਰੱਬ ਨਾਲ ਤਾਲਕ ਕਾਇਮ ਨੇ ਤੇ ਬਾਦਸ਼ਾਹ ਦੀਆਂ ਬੇਟੀਆਂ ਰੱਬ ਗੁਲਾਮੀਆਂ ਅੰਦਰ ਦੇਣ ਦਾ ਬੈਰ ਸੈਯਦਾ ਸਾਰਾ ਆਈਆਂ ਨਾ ਕਹਿਣ ਲੱਗੀਆਂ ਖਲੀਲ ਇਹ ਰੱਬ ਨੇ ਤੋਹਫਾ ਦਵਾਇਆ, ਇਹ ਮੇਰੀ ਗੁਲਾਮੀ ਅੰਦਰ ਬਾਦਸ਼ਾਹ ਦੀ ਬੇਟੀ ਹੈ ਤੇ ਆਪਣੀ ਗੱਲ ਕਰਨ ਲੱਗੀਆਂ ਨੇ। ਖਲੀਲ ਆਉਂਦੇ ਨੇ ਸਾਰਾ ਬਸ ਕਰ ਜਾ, ਜਿਵੇਂ ਜਿਵੇਂ ਉੱਥੇ ਹੁੰਦਾ ਰਿਹਾ ਰੱਬ ਨੇ ਇੱਕ ਲਮਹਾ ਵੀ ਮੇਰੇ ਤੋਂ ਓਝਲ ਹੋਣ ਦਿੱਤਾ ਹੀ ਨਹੀਂ। ਅੱਲਾ ਅੱਲਾ ਇਹ ਜਨਾਬ ਉੱਥੋਂ ਤੁਰ ਪਏ ਨੇ, ਚੱਲਦਿਆਂ ਚੱਲਦਿਆਂ ਮੁਲਕੇ ਸ਼ਾਮ ਵਿੱਚ ਆ ਗਏ ਨੇ। ਜਨਾਬੇ ਖਲੀਲ ਤਬਲੀਗ ਦਾ ਕੰਮ ਕਰੀ ਜਾ ਰਹੇ ਨੇ, ਹੁਣ ਵੇਖਿਆ ਖਲੀਲ ਬੁੱਢੇ ਹੋ ਰਹੇ, ਹੱਡੀਆਂ ਕਮਜ਼ੋਰ ਹੋ ਰਹੀਆਂ ਨੇ, ਪਤਾ ਜਿਹੜੇ ਬੇ ਔਲਾਦ ਜੋੜੇ ਨੇ ਨਾ ਉਹਨਾਂ ਦੇ ਦਿਲ ਵਿੱਚ ਮਨ ਦੇ ਦਮ ਤੱਕ ਕੇ ਖਾਹਿਸ਼ਾਂ ਹੁੰਦੀਆਂ ਨੇ। ਅੱਲਾ ਕਾਸ ਔਲਾਦ ਹੁੰਦੀ ਮੇਰੇ ਹੱਥ ਦੀ ਡੰਗੋਰੀ ਬਣ ਜਾਂਦੀ, ਮੇਰੇ ਬੁਢਾਪੇ ਦਾ ਸਹਾਰਾ ਬਣ ਜਾਂਦਾ। ਅੱਲਾ ਜਿੱਥੇ ਸਾਰੇ ਦੁਸ਼ਮਣ ਨੇ ਅੱਜ ਔਲਾਦ ਹੁੰਦੀ ਤੇ ਮੇਰੇ ਨਾਲ ਖਲੋਤੀ ਹੁੰਦੀ, ਪਰ ਅੱਲਾ ਜ਼ੁਲ ਜਲਾਲ ਦੀ ਕਸਮ ਰੱਬ ਕੋਲੋਂ ਦੁਆ ਕਰੀ ਅਕਲ ਅੱਲਾ ਨਲੈਕ ਔਲਾਦ ਤੋਂ ਬਚਾ ਲੈ। ਬਾਅਦ ਜਗ੍ਹਾ ਮੈਂ ਦੇਖਿਆ ਪੂਰਾ ਪਿੰਡ ਹਮਦਰਦੀਆਂ ਕਰਨ ਵਾਲਾ ਤੇ ਪੁੱਤਰ ਮਾਂ ਦੀ ਗੁੱਤ ਰੋਲਦਾ ਪਿਆ, ਪੂਰਾ ਪਿੰਡ ਬਾਬੇ ਨੂੰ ਦਲਾਸੇ ਦੇਣ ਵਾਲਾ ਹੁੰਦਾ ਤੇ ਧੀ ਆ ਪੁੱਤਰ ਜਿਹੜਾ ਉਹ ਬਾਪ ਦੀ ਚਿੱਟੀ ਦਾੜੀ ਨੂੰ ਦਾਗਦਾਰ ਕਰਨ ਤੇ ਤੁਲਿਆ ਹੁੰਦਾ। ਮਾਂ ਦੀਆਂ ਅੱਖਾਂ ਦੇ ਆਂਸੂਆਂ ਦਾ ਸਬਬ ਬਣਦਾ, ਮਾਂ ਦੇ ਅਥਰੂਆਂ ਦਾ ਸਬਬ ਬਣਦਾ, ਬਾਪ ਦੀ ਤਕਲੀਫ ਦਾ ਸਬਬ ਬਣਦਾ, ਮਾਂ ਦੇ ਦਿਲ ਦੀ ਪਰੇਸ਼ਾਨੀ ਦਾ ਸਬਬ ਬਣਦਾ। ਮਾਲਕਾ ਤੇਰੇ ਕੋਲੋਂ ਦੁਆ ਕਰਨੇ ਆ, ਜਿਨ੍ਹਾਂ ਦੇ ਮਾਪੇ ਜ਼ਿੰਦਾ ਨੇ ਇਹਨਾਂ ਨੂੰ ਅੱਲਾ ਮਾਪਿਆਂ ਦੀ ਕਦਰ ਦੀ ਤੋਫੀਕ ਦੇ ਛੱਡ, ਤੇ ਅੱਲਾ ਜਿਨ੍ਹਾਂ ਨੂੰ ਗਾਂ ਔਲਾਦਾਂ ਦਿੱਤੀਆਂ ਨੇ ਔਲਾਦਾਂ ਨੂੰ ਮਾਪਿਆਂ ਦੀ ਅੱਖਾਂ ਦੀ ਠੰਡਕ ਬਣਾ ਦੇ। ਆਓ ਲੋਕੋ ਜਿਹੜੀ ਬਾਤ ਮੈਂ ਕਰਨਾ ਚਾਹੁੰਦਾ, ਜਨਾਬੇ ਖਲੀਲ ਦੀਆਂ ਹੰਝੂ ਨਹੀਂ ਸੁੱਕਦੀਆਂ ਪਈਆਂ, ਰੱਬ ਨਾਲ ਤਾਲਕ ਜੋੜਿਆ 80 ਸਾਲ ਤੋਂ ਉਮਰ ਟੱਪ ਗਈ ਹੈ। ਆਂਦੇ ਨੇ ਰੱਬੇ ਹਬਲੀ ਰਾਤੀ ਰਾਤ ਦਾ ਟਹਿਵੇਂ, ਖਲੀਲ ਨੇ ਮੁਸੱਲਾ ਵਿਸਾ ਲਿਆ, ਰੱਬ ਨਾਲ ਐਜ ਕਰਕੇ ਤਾਲਕ ਜੋੜ ਲਿਆ। ਰੱਬੇ ਹਬਲੀ ਮੇਰਾ ਸਵਾਲ ਹੀ ਅੱਲਾ ਮੈਨੂੰ ਨੇਕ ਬੇਟਾ ਅਤਾ ਕਰ ਦੇ। ਸੈਯਦਾ ਸਾਰਾ ਨੇ ਖਲੀਲ ਦੀਆਂ ਸਿਸਕੀਆਂ ਸੁਣੀਆਂ ਨਾ, ਕਹਿਣ ਲੱਗੀ ਸਰਤਾਜ ਮੁੰਗੇ ਨੇ ਅੱਲਾ ਨੇ ਮੇਰੇ ਵਿੱਚੋਂ ਔਲਾਦ ਕਿਸਮਤ ਵਿੱਚ ਤਾਂ ਲਿਖੀ ਹੋਏ, ਮੈਂ ਆਪਣੀ ਲੌਂਡੀ ਨੂੰ ਆਜ਼ਾਦ ਕਰ ਦਿੰਦੀ ਹਾਂ, ਤੁਸੀਂ ਇਹਦੇ ਨਾਲ ਨਿਕਾਹ ਕਰ ਲਓ। ਸੈਯਦਾ ਹਾਜ਼ਰਾ ਨਾਲ ਨਿਕਾਹ ਹੋ ਗਿਆ। ਔਰ 86 ਸਾਲ ਦੀ ਉਮਰ ਅੰਦਰ ਸੈਯਦਾ ਸਾਰਾ ਸੈਯਦਾ ਹਾਜ਼ਰਾ ਚ ਅੱਲਾ ਜ਼ੁਲ ਜਲਾਲ ਨੇ ਜਨਾਬੇ ਇਸਮਾਈਲ ਅਤਾ ਕਰ ਦਿੱਤੇ ਨੇ। ਹੁਣ ਇਸਮਾਈਲ ਵਿਹੜੇ ਚ ਆਇਆ, ਉਹ ਤਵੱਜੋ ਕਰਿਆ ਜੇ ਬਾਬਿਓ, ਤੁਸੀਂ ਵੀ ਨੋਟ ਕਰਿਆ ਜੇ, ਹਾਲਾਂਕਿ ਬਾਪ ਦੇ 8-8, 10-10 ਪੁੱਤਰ ਹੁੰਦੇ ਨੇ, ਅੱਗੋਂ ਉਹਦਾ ਇੱਕ ਪੁੱਤਰ ਬੇ ਔਲਾਦ ਹੋਏ ਨਾ ਤੇ ਉਸ ਦਾਦੇ ਦੇ ਕਲੇਜੇ ਨੂੰ ਲੁੱਗ ਪੈਂਦਾ ਹੈ, ਉਹ ਦਾਦਾ ਹੀ ਜਨਾਬ ਰੋਣੋਂ ਨਹੀਂ ਹਟਦਾ। ਅੱਲਾ ਮੇਰੇ ਪੁੱਤਰ ਨੂੰ ਪੁੱਤਰ ਦੇ ਦੇ, ਅੱਲਾ ਮੇਰੇ ਪੁੱਤਰ ਨੂੰ ਪੁੱਤਰ ਦੇ ਦੇ, ਤੇ ਅੱਲਾ ਨਾ ਕਰੇ ਪੁੱਤਰ ਹੋਣ ਦੇ ਬਾਅਦ ਕਿਸੇ ਕੋਈ ਬਿਮਾਰੀ ਵਿੱਚ ਮੁਬਤਲਾ ਹੋ ਜਾਏ ਪੋਤਾ, ਯਾਨੀ ਕਿ ਜਾਂ ਕਿਤੇ ਉਹ ਅੱਲਾ ਮਾਫ ਕਰੇ ਕਿਤੇ ਘਰਾਂ ਦਾ ਕਲੈਸ਼ ਪੈ ਜਾਏ, ਉਹਨੂੰ ਜਨਾਬ ਬੁੜੀ ਲੈ ਕੇ ਤੁਰ ਜਾਏ। ਮੈਂ ਵੇਖਿਆ ਐਸੇ ਦਾਦਿਆਂ ਨੂੰ, ਉਹਨਾਂ ਦੀਆਂ ਅੱਖਾਂ ਦੇ ਆਂਸੂ ਨਹੀਂ ਸੁੱਕਦੇ, ਉਹਨਾਂ ਦੇ ਕੱਕ ਕੁਬੜੇ ਹੋ ਜਾਂਦੇ ਨੇ, ਹਾਏ ਮੇਰੀ ਨਸਲ, ਹਾਏ ਮੇਰਾ ਪੋਤਾ। ਅੱਲਾ ਅੱਲਾ ਇੱਧਰ ਤੇ ਹਕੀਕੀ ਬੇਟਾ, ਔਰ ਇੱਕ ਹੀ ਬੇਟਾ 86 ਸਾਲ ਦੀ ਉਮਰ ਵਿੱਚ ਰੱਬ ਨੇ ਦਿੱਤਾ। ਔਰ ਫਰਮਾਇਆ ਮੇਰੇ ਖਲੀਲ, ਜੀ ਜੀ ਰੱਬੇ ਜਲੀਲ, ਫਰਮਾਇਆ ਪੁੱਤਰ ਨੂੰ ਨਾਲ ਲੈ ਲੈ, ਬੀਵੀ ਨੂੰ ਨਾਲ ਲੈ ਲੈ, ਜਿੱਥੇ ਮੇਰਾ ਆਰਡਰ ਹੋਏਗਾ ਉੱਥੇ ਛੱਡ ਕੇ ਆਉਣਾ, ਤੇਰਾ ਕੰਮ ਹੈ ਔਰ ਤੇਰੇ ਦਰਜ਼ਾਤ ਨੂੰ ਬੁਲੰਦ ਕਰਨਾ ਅਰਸ਼ ਵਾਲੇ ਰੱਬ ਦਾ ਕੰਮ ਹੈ। ਜਨਾਬੇ ਖਲੀਲ ਰੱਬਾ ਜੋ ਹੁਕਮ ਹੈ, ਵਾਇਦ ਕਾਲ ਲਹੂ ਰੱਬਹੁ ਅਸਲਮ ਕਾਲ ਅਸਲਮਤੁ ਲਿਰੱਬਿਲ ਆਲਮੀਨ। ਅੱਲਾ ਨੇ ਕਿਹਾ ਇਬਰਾਹੀਮ ਐਂਜ ਕਰ, ਫਰਮਾਇਆ ਮੈਂ ਹਾਜ਼ਰ। ਇਬਰਾਹੀਮ ਐਂਜ ਕਰ, ਮੈਂ ਹਾਜ਼ਰ। ਖਲੀਲ ਲੈ ਜਾ ਇਹਨਾਂ ਨੂੰ, ਥੋੜੇ ਜਿਹੇ ਜੌਂ ਨੇ, ਆ ਥੋੜਾ ਜਿਹਾ ਪਾਣੀ, ਮਸ਼ਕ ਥੋੜੀ ਜਿਹੀ ਨਾਲ ਹੈ। ਮੇਰੇ ਖਲੀਲ ਨੇ ਇੱਕ ਲਮਹਾ ਵੀ ਦੇਰ ਨਹੀਂ ਲਾਈ, ਸਵਾਰੀ 'ਤੇ ਬਿਠਾ ਲਿਆ। ਅਸਮਾਨ ਤੋਂ ਸਵਾਰੀ ਆਈ ਹੈ,
ਜਨਾਬ ਜਿਬਰੀਲ ਨਾਲ ਨੇ ਚਲਦੇ ਚਲਦੇ ਬੈਤੁੱਲਾ ਦੇ ਕਰੀਬ ਆਏ ਨਾ, ਫਰਮਾਇਆ ਖਲੀਲ ਇੱਥੇ ਆਪਣੇ ਬੱਚੇ ਤੇ ਆਪਣੀ ਬੀਵੀ ਨੂੰ ਬਿਠਾ ਦਿਓ। ਰੱਬਾ ਬਿਠਾ ਦਿੱਤਾ। ਅਗਰ ਉਦੋਂ ਦਾ ਮੰਜ਼ਰ ਵੇਖਣਾ ਹੈ, ਉੱਥੇ ਬੈਤੁੱਲਾ ਦਾ ਜਨਾਬ ਚਾਰ ਦੀ ਵਾਰੀ ਕੋਈ ਨਹੀਂ, ਰੱਬ ਦੇ ਘਰ ਦਾ ਨਿਸ਼ਾਨ ਕੋਈ ਨਹੀਂ, ਉਸ ਵੇਲੇ ਆਬਾਦੀਆਂ ਕੋਈ ਨਹੀਂ, ਉਸ ਵੇਲੇ ਮਾਰਕੀਟਾਂ ਕੋਈ ਨਹੀਂ, ਉਸ ਵੇਲੇ ਦਰਖਤ ਕੋਈ ਨਹੀਂ, ਉਸ ਵੇਲੇ ਬਿਆਬਾਨ ਜੰਗਲ ਉਹ ਪਾਣੀ ਦਾ ਇੰਤਜ਼ਾਮ ਕੋਈ ਨਹੀਂ, ਉੱਥੇ ਤੇ ਕਦੀ ਭੁੱਲ ਕੇ ਪਰਿੰਦਾ ਵੀ ਨਹੀਂ ਆਇਆ, ਉਹਨਾਂ ਜੰਗਲਾਂ ਅੰਦਰ ਬਿਠਾਇਆ। ਇੰਜ ਕਰਕੇ ਪਾਣੀ ਦਿੰਦਾ ਨਾਲ ਜਨਾਬ, ਪਾਣੀ ਦੇ ਕੇ ਤੇ ਨਾਲ ਜੌਂ ਦੇ ਕੇ ਜਾਂ ਥੋੜੀਆਂ ਜਿੰਨੀਆਂ ਖਜੂਰਾਂ ਦੇ ਕੇ। ਅਬੇ ਖਲੀਲ ਅਲੈਹਿ ਸਲਾਤੁ ਵਸਲਾਮ, ਮੈਂ ਸਦਕੇ ਜਾਵਾਂ ਵਾਪਸ ਤੁਰ ਪੈਣੇ ਸੈਯਦਨਾ ਜਨਾਬੇ ਖਲੀਲ ਅਲੈਹਿ ਸਲਾਤੁ ਵਸਲਾਮ, ਇਹ ਤੋਂ ਵਾਪਸ ਨਿਕਲ ਪੈਣੇ। ਪਿੱਛੋਂ ਬੀਵੀ ਨੇ ਵੇਖਿਆ, ਪਤਾ ਨਹੀਂ ਸਰਤਾਜ ਨਾਰਾਜ਼ ਹੋ ਗਏ ਨੇ, ਕੋਈ ਗੱਲਬਾਤ ਉਲਟੀ ਸਿੱਧੀ ਹੋ ਗਈ ਹੈ, ਤੇ ਬੀਵੀ ਵੀ ਕਰਮਾਂ ਵਾਲੀ ਹੈ, ਜਦੀ ਇਹ ਨਹੀਂ ਕਿਹਾ ਤੁਸੀਂ ਨਵਾਂ ਹੀ ਕੰਮ ਫੜ ਲਿਆ, ਕਦੀ ਉਧਰ ਕਦੀ ਉਧਰ ਧੱਕੇ ਖਾਂਦੇ ਫਿਰਦੇ ਆ, ਇੱਥੇ ਇਹਨੂੰ ਕੋ ਪਾਣੀ ਜੋਂ ਦੇ ਕੇ ਚੱਲੇ ਕਿੱਧਰ? ਨਾ ਨਾ ਨਾ, ਆਂਦੀ ਹੈ ਸਰਤਾਜ ਕਿੱਧਰ ਤੁਰੇ ਚੱਲੇ ਹੋ, ਕੋਈ ਮੇਰੇ ਕੋਲੋਂ ਗਲਤੀ ਹੋ ਗਈ ਹੈ, ਕੋਈ ਖਤਾ ਹੋ ਗਈ ਹੈ, ਕੋਈ ਜੁਰਮ ਹੋ ਗਿਆ ਤੇ ਮਾਫੀ ਦੇ ਦਿਓ। ਰੱਬ ਵੱਲੋਂ ਆਰਡਰ ਹੈ ਖਲੀਲ, ਬੋਲਣਾ ਵੀ ਨਹੀਂ ਪਿੱਛੇ ਮੁੜ ਕੇ, ਵੇਖਣਾ ਵੀ ਨਹੀਂ। ਖਲੀਲ ਤੁਰੇ ਜਾ ਰਹੇ ਨੇ, ਸੈਯਦਾ ਹਾਜ਼ਰਾ ਆਉਂਦੀਆਂ ਨੇ, ਉਹ ਦੋ ਚਾਰ ਗੱਲਾਂ ਕਰਕੇ, ਉਹ ਸਰਤਾਜ ਜੇ ਕੋਈ ਸਾਡੇ ਕੋਲੋਂ ਗਲਤੀ ਹੋ ਗਈ ਹੈ ਤੇ ਰੱਬ ਵਾਸਤੇ ਮੁਆਫ ਕਰ ਦਿਆ। ਤੇ ਖਲੀਲ ਨੇ ਨਹੀਂ ਵੇਖਿਆ, ਫਿਰ ਕਹਿਣ ਲੱਗੀ ਸਰਤਾਜ ਆਪ ਇਹ ਕੰਮ ਕੀਤਾ ਜਾਂ ਰੱਬ ਦਾ ਆਰਡਰ ਹੈ? ਜਿਹਨੇ ਚਾਹਿਆ ਕਿ ਅੱਲਾ ਪਾਕ ਖਲੀਲ ਨੂੰ ਕਦਮ ਕਦਮ ਤੇ ਅਜ਼ਮਾ ਰਹੇ ਨੇ। ਜਨਾਬੇ ਖਲੀਲ ਨੇ ਜ਼ੁਬਾਨੋਂ ਖਮੋਸ਼ ਨੇ, ਐਦ ਕਰਕੇ ਉਂਗਲੀ ਅਸਮਾਨ ਬੱਲੇ ਉਠਾਈ ਹੈ ਤੇ ਸੈਯਦਾ ਕੀ ਆਂਦੀਆਂ? ਆਂਦੀਆਂ ਨੇ ਲਈਓ ਜ਼ੀਵਨ ਅੱਲਾਹ ਆਬਾਦਾ, ਅਗਰ ਰੱਬ ਦੇ ਆਰਡਰ ਨਾ ਛੱਡ ਕੇ ਚੱਲਿਓ ਫਿਰ ਰੱਬ ਸਾਨੂੰ ਜ਼ਾਇਆ ਨਹੀਂ ਕਰੇਗਾ, ਹਰ ਕਿਸ ਹਰ ਕਿਸ ਨਹੀਂ ਕਰੇਗਾ। ਜਨਾਬੇ ਖਲੀਲ ਲਈ ਸਲਾਤੁ ਵਸਲਾਮ, ਇਹ ਤੋਂ ਤੁਰੇ ਜਾ ਰਹੇ ਨੇ, ਅੱਗੇ ਪਹਾੜੀ ਆਉਂਦੀ ਹੈ, ਉੱਥੇ ਖਲੋ ਗਏ ਨੇ, ਅੱਲਾ ਅੱਲਾ, ਜਿੱਥੇ ਬੀਵੀ ਬੱਚੇ ਓਝਲ ਹੋ ਗਏ ਨੇ, ਐਂਜ ਕਰਕੇ ਹੱਥ ਚੁੱਕ ਲੈ ਨੇ, ਆਹ ਕੁਰਾਨ ਦੀ ਜ਼ਿਆਦ ਕਰੋ ਪਰਵਾਨੇ ਹੋ, ਦੁਆ ਪਤਾ ਕੀ ਕਰਦੇ ਨੇ, ਰੱਬਨਾ ਇੰਨੀ ਅਸਕਨ ਤੋਂ ਮੈਂ ਜ਼ਰੂਰੀਆਤੀ ਬੇਵਾ ਦਿਨ ਗਈ ਰਜ਼ੀ ਸਰ ਇਹਦਾ ਬੈਤੀ ਕਲ ਮੁਹਰਮ ਰੱਬਨਾ ਲਿਓ ਕੀ ਮੁਸਲਾ ਵਜਲ ਅਫਇਦਾ ਤਮਿਨ ਨਾਜ਼ੀ ਤਹਵੀ ਲਈ ਹਮ ਵਰਜ਼ੁਕੁਹੁਮ ਮਿਨ ਸਮਰਾਤੀ ਲਾਲਹੁਮ ਯਸਕੁਰੂ। ਮੈਂ ਆਪਣੀ ਔਲਾਦ ਨੂੰ ਗੈਰ ਜ਼ੀਜ਼ਤ ਜਗ੍ਹਾ ਤੇ ਛੱਡ ਕੇ ਆ ਗਿਆ ਵਾਂ, ਅੱਲਾ ਜਿੱਥੇ ਆਬਾਦੀਆਂ ਕੋਈ ਨਹੀਂ, ਜਿੱਥੇ ਆਬਾਦਕਾਰੀਆਂ ਮਕਾਨੋਂ ਮੱਗੀ ਕੋਈ ਨਹੀਂ, ਜਿੱਥੇ ਬਾਜ਼ਾਰ ਮਾਰਕੀਟਾਂ ਕੋਈ ਨਹੀਂ, ਅੱਲਾ ਸਿਰਫ ਤੇਰਾ ਆਰਡਰ ਸਮਝ ਗਏ, ਔਰ ਇਸ ਵਾਸਤੇ ਕਿ ਤੇਰਾ ਘਰ ਨੇੜੇ ਵੇ ਮੇਰੀ ਔਲਾਦ ਨਮਾਜ਼ੀ ਬਣ ਜਾਏਗੀ। ਅੱਲਾ ਇਹਨਾਂ ਨੂੰ ਫਲਾਂ ਦਾ ਰਿਜ਼ਕ ਅਤਾ ਕਰ ਦੇ, ਤਾਂ ਕਿ ਤੇਰਾ ਸ਼ੁਕਰੀਆ ਆਪ ਅਦਾ ਕਰਦੇ ਰਹਿਣ। ਅੱਲਾ ਅੱਲਾ ਮੇਰੇ ਖਲੀਲ ਦੀਆਂ ਦੁਆਵਾਂ, ਅੱਲਾ ਮੈਂ ਸਦਕੇ ਜਾਵਾਂ, ਇੱਕ ਦੋ ਚਾਰ ਦਿਨ ਉਸ ਪਾਣੀ ਦੇ ਸਕੂਆਂ ਨਾਲ ਗੁਜ਼ਰ ਜਾਂਦਾ ਹੈ, ਅੱਗੋਂ ਫਾਕੇ ਤੇ ਫਾਕਾ, ਫਾਕੇ ਤੇ ਫਾਕਾ, ਮੈਂ ਸਦਕੇ ਜਾਵਾਂ ਸੈਯਦਾ ਹਾਜ਼ਰਾ, ਜਦੋਂ ਆਪਣੀ ਤੇਜ਼ ਤੇ ਪਿਆਸ ਬਰਦਾਸ਼ਤ ਕਰਦੀਆਂ ਰਹੀਆਂ, ਜਦੋਂ ਵੇਖਿਆ ਕਿ ਬੇਟਾ ਪਿਆਸ ਨਾਲ ਬਿਲਕਦਾ ਪਿਆ, ਉਹ ਕਿਤਨੀ ਬੜੀ ਅਜ਼ਮਾਇਸ਼ ਹੈ। ਉਹ ਕਰਮਾ ਵਾਲਿਓ ਇੱਥੇ ਮਾਰਕੀਟ ਵਿੱਚ, ਉਹ ਇੱਥੇ ਜਨਾਬ ਅੱਜ ਵੀ ਕੋਈ ਹੱਜ ਕਰਨ ਜਾਏ ਨਾ, ਮੀਆਂ ਬੀਵੀ ਦਾ ਹੱਥ ਖੁੱਲ ਜਾਏ, ਬਾਪ ਪਿਓ ਪੁੱਤਰ ਦਾ, ਭਰਾ ਭਰਾ ਦਾ, ਤੇ ਲੋਕ ਤਰਲਿਆਂ ਦੇ ਅੱਜ ਹਾਲਾਂ ਰੌਣਕਾਂ ਲੱਗੀਆਂ ਨੇ, ਔਰ ਹਰ ਚੀਜ਼ ਹੈ, ਤੁਹਾਡੇ ਕੋਲ ਪਾਸਪੋਰਟ ਹੈ, ਵੀਜ਼ਾ, ਹਰ ਮਾਮਲਾ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਦਿਖਾਓ, ਟੈਲੀਫੋਨ ਹੈ, ਰਿਹਾਇਸ਼ ਦਾ ਐਡਰੈਸ ਹੈ,
ਔਰ ਵਾਪਸੀ ਦਾ ਰਸਤਾ ਪੂਰੇ ਭਰਪੂਰ ਤਰੀਕੇ ਨਾਲ ਖੁੱਲ੍ਹਿਆ ਉਹਦੇ ਕਿਸੇ ਨਾਲ ਸੁਣਦੇ ਨਾ ਗੱਲ ਕਰੋ ਹਰ ਕੰਮ ਹੋ ਸਕਦਾ ਇਹਦੇ ਬਾਵਜੂਦ ਦਿਲ ਦੁੱਬਦਾ ਬੰਦਾ ਮਰਦਾ ਜਾਂਦਾ ਓਏ ਮੈਂ ਵੇਖਿਆ ਬੰਦੇ ਰੋਂਦੇ ਫਿਰਦੇ ਨੇ ਹਾਏ ਮੇਰਾ ਪੁੱਤਰ ਇੱਥੇ ਗੁੰਮ ਹੋ ਗਿਆ ਹਾਏ ਮੇਰੀ ਅੰਮੀ ਇੱਥੇ ਗੁੰਮ ਹੋ ਗਈ ਮੇਰਾ ਬਾਬਾ ਗੁੰਮ ਹੋ ਗਿਆ ਅੱਲਾਹ ਜ਼ੁਲ ਜਲਾਲ ਦੀ ਕਸਮ ਉਹ ਜਿਹੜੇ ਜੰਗਲ ਪਿਆ ਬਾਂਧ ਦੇ ਅੰਦਰ ਉਦੋਂ ਮਾਹੌਲ ਕੈਸਾ ਹੋਏਗਾ ਜੋ ਖਲੀਲ ਆਪਣੇ ਪੁੱਤਰ ਤੇ ਉਹਦੀ ਮਾਂ ਨੂੰ ਛੱਡ ਕੇ ਗਏ ਤੇ ਸੈਯਦਾ ਹਜ਼ਰਾ ਦਾ ਪਾਣੀ ਨਜ਼ਰ ਨਹੀਂ ਆ ਰਿਹਾ ਤੇ ਪਾਣੀ ਦਾ ਤਰੀਕਾ ਕਾਰ ਇਹ ਸੀ ਕਿ ਉਦੋਂ ਲੱਭਣ ਦਾ ਜੰਗਲਾਂ 'ਚ ਜਿੱਥੇ ਕਿਤੇ ਪਰਿੰਦਾ ਉੜਦਾ ਨਜ਼ਰ ਆਏ ਨਾ ਮਹਿਸੂਸ ਹੁੰਦਾ ਸੀ ਕਿ ਲਾਗੇ ਕਿਤੇ ਪਾਣੀ ਹੈ ਸੈਯਦਾ ਵੇਖਣ ਵਾਸਤੇ ਨਾ ਦੌੜੀਆਂ ਨੇ ਇੰਜ ਬੈਤੁੱਲਾ ਤੇ ਇੱਧਰ ਸਫਾ ਮਰਵਾ ਦੌੜੀਆਂ ਨੇ ਸਫਾ ਮਰਵਾ ਨੂੰ ਜਾ ਕੇ ਵੇਖਾਂ ਪਹਾੜੀਆਂ ਨੇ ਉੱਤੇ ਚੜ੍ਹ ਕੇ ਵੇਖਾਂ ਕੋ ਪਾਣੀ ਨਜ਼ਰ ਆਏ ਦੌੜੀਆਂ ਦੌੜੀਆਂ ਸੈਯਦਾ ਹਾਜ਼ਰਾ ਸਫਾ ਤੇ ਚੜ ਗਈਆਂ ਨੇ ਚਾਰ ਚੁਫੇਰੇ ਨਜ਼ਰਾਂ ਦੌੜਾ ਰਹੀਆਂ ਨੇ ਅੱਲਾ ਅੱਲਾ ਇਧਰੋਂ ਦੌੜੀਆਂ ਦੌੜੀਆਂ ਨੀਚੇ ਆਈਆਂ ਬੱਚਾ ਬੈਤੁੱਲਾ ਦੇ ਕਰੀਬ ਅੱਡੀਆਂ ਰਗੜਦਾ ਪਿਆ ਪਿਆਸ ਨਾ ਬਿਲਕਦਾ ਪਿਆ ਅੱਲਾ ਮੈਂ ਸਦਕੇ ਜਾਵਾਂ ਦੌੜੀਆਂ ਥੱਲੇ ਆਈਆਂ ਬੱਚੇ ਨੂੰ ਵੇਖਿਆ ਫਿਰ ਮਰਵਾ ਤੇ ਜਾ ਕੇ ਚੜੀਆਂ ਇੱਧਰ ਚਾਰ ਚੁਫੇਰੇ ਵੇਖਿਆ ਹਾਲਾਂਕਿ ਇੱਕ ਵਾਰੀ ਵੇਖਣਾ ਕਾਫੀ ਸੀ ਉਹੀ ਮੰਜ਼ਰ ਜਿਹੜਾ ਨਜ਼ਰ ਆਉਣਾ ਪਰ ਬੱਚੇ ਦੀਆਂ ਤਕਲੀਫਾਂ ਬਰਦਾਸ਼ਤ ਨਹੀਂ ਹੋਈਆਂ ਕਦੀ ਸਫਾ ਤੇ ਕਦੀ ਮਰਵਾ ਤੇ ਕਦੀ ਇੱਧਰ ਕਦੀ ਇੱਧਰ ਕਦੀ ਇੱਧਰ ਕਦੀ ਇੱਧਰ ਪਾਣੀ ਵਾਸਤੇ ਦੌੜੀਆਂ ਫਿਰਦੀਆਂ ਨੇ ਮੈਂ ਪਹਿਲੇ ਕੁਰਾਨ ਪੜ੍ਹਨਾ ਚਾਹੁੰਦਾ ਫਰਮਾਇਆ ਨਹੀਂ ਮੇਰੀ ਹਾਜ਼ਰਾ ਤੇਰੇ ਚੱਕਰ ਲਗਾਉਣੇ ਮੈਨੂੰ ਪਸੰਦ ਇੰਨੇ ਆਏ ਨੇ ਕਿਆਮਤ ਤੱਕ ਮਸਲਾ ਬਣਾਉਣ ਲੱਗਾ ਮਾਲਕਾ ਕੀ ਫਰਮਾਇਆ ਇੰਨਾ ਸਫਾ ਮਲ ਮਰਵਾਤਾ ਮਿਨ ਸ਼ਾਇਰਿਲਾ ਫਮਨ ਅਜਲ ਬੈਦ ਅਵੇ ਤਮਾਰਾ ਫਲਾ ਜੁਨਾ ਲਈ ਅਈਆ ਤਵਫ ਬਿਹਿਮਾ ਵਮਨ ਤਤਵਾ ਅਖੀਰਾ ਫਇਨ ਅੱਲਾ ਸ਼ਾਕਿਰ ਅਲੀ ਫਰਮਾਇਆ ਨੀ ਹਾਜ਼ਰਾ ਤੇਰੇ ਚੱਕਰ ਮੈਨੂੰ ਇੰਨੇ ਪਸੰਦ ਆਏ ਨੇ ਕਿ ਆਮਦ ਤੱਕ ਲਈ ਮਸਲਾ ਉਹ ਲੋਕੋ ਹੱਜ ਕਰਨ ਵਾਲੇ ਉਮਰਾ ਕਰਨ ਵਾਲੇ ਉਦੋਂ ਤੱਕ ਹੱਜ ਤੇ ਉਮਰਾ ਕਬੂਲ ਨਹੀਂ ਕਰਾਂਗਾ ਉਦੋਂ ਤੱਕ ਚੱਕਰ ਨਹੀਂ ਲਗਾ ਲਓਗੇ ਗੱਲ ਮੁਖਤਸਰ ਇਹ ਵੇ ਇਹਦਾ ਚੱਕਰ ਕੱਢਦਿਆਂ ਕੱਢਦਿਆਂ ਆ ਕੇ ਵੇਖਿਆ ਰੱਬ ਦਾ ਆਰਡਰ ਆਇਆ ਇਹ ਮੇਰੇ ਜਬਰੀਲ ਜੀ ਜੀ ਰੱਬੇ ਜਲੀਲ ਆਰਡਰ ਕੀ ਹੈ ਫਰਮਾਇਆ ਜਿੱਥੇ ਮੇਰਾ ਇਸਮਾਇਲ ਅੱਡੀਆਂ ਰਗੜਦਾ ਪਿਆ ਉਹਦੇ ਕਰੀਬ ਜਾ ਕੇ ਪਰ ਮਾਰੋਨ ਚਸ਼ਮਾ ਜਾਰੀ ਹੋ ਜਾਏਗਾ ਔਰ ਐਸਾ ਪਾਣੀ ਚਲਾਵਾਂਗਾ ਕਿਆਮਤ ਤੱਕ ਲੋਗੇ ਦੀ ਬੂੰਦ ਬੂੰਦ ਪੀਣ ਦੇ ਸ਼ੌਕੀਨ ਬਣਾ ਦੇਵਾਂਗਾ ਅੱਲਾ ਅੱਲਾ ਵਾਕਿਆ ਤੁਸੀਂ ਸੁਣਦੇ ਹੀ ਰਹਿੰਦੇ ਹੋ ਲੰਬੇ ਵਾਕਿਆ ਅੰਦਰ ਜਾਣਾ ਨਹੀਂ ਚਾਹੁੰਦਾ ਇਹ ਤਾਂ ਜਨਾਬੇ ਖਲੀਲ ਲਈ ਸਲਾਤੁ ਵਸਲਾਮ ਇੱਕ ਵਕਤ ਉਹ ਵੀ ਆਇਆ ਚੱਲਣ ਫਿਰਨ ਜੋਗੇ ਹੋਏ ਨੇ ਰੱਬ ਦਾ ਆਰਡਰ ਹੈ ਜਾਓ ਮੇਰੇ ਖਲੀਲ ਜਾ ਕੇ ਆਪਣੇ ਬੇਟੇ ਦੀ ਗਲੇ 'ਤੇ ਛੁਰੀ ਚਲਾ ਦਿਓ ਸਦਕੇ ਜਾਵਾਂ ਖਲੀਲ ਤੇਰੀਆਂ ਹਿੰਮਤਾਂ ਤੋਂ ਤੇਰੇ ਇਮਾਨ ਦੇ ਯਕੀਨ ਤੋਂ ਆ ਗਿਆ ਨੇ ਕੁਰਾਨ ਨਕਸ਼ਾ ਖਿੱਚਦਾ ਅੱਲਾ ਫਰਮਾਉਂਦੇ ਨੇ ਬਾਲਾ ਦਾ ਮਾ ਹੁਸਾਇਆ ਕਾਲਿਆ ਬੁਨਈਆ ਇੰਨੀ ਅਰਾਮ ਫਿਲ ਮਨਾ ਮੈਂ ਅੰਨੀ ਅਜ਼ਬਾਉਗਾ ਫਨ ਜ਼ੁਰ ਮਾਜ਼ਾ ਤਰਾ ਕਾਲਿਆ ਆਬਾਦੀ ਫਲ ਮਾ ਤੁਮਰ ਸਤਾ ਜੇ ਤੁਨੀ ਇਨਸ਼ਾ ਅੱਲਾ ਮਿਨ ਸਾਬਰੀ ਇਸ਼ਾਰਾ ਕਰਨਾ ਚਾਹੁੰਦਾ ਬਾਪ ਬੇਟੇ ਦੀ ਗੁਫ਼ਤਗੂ ਹੈ ਪੁੱਤਰ ਮੈਂ ਤੈਨੂੰ ਜ਼ਿਬਾ ਕਰਨਾ ਖਾਬ ਅੰਦਰ ਵੇਖਿਆ ਅੱਬਾ ਜੀ ਜੋ ਕਮੇ ਕਰ ਗੁਜ਼ਰੋ ਗੱਲਾਂ ਬਾਤਾਂ ਨਾਲ ਨਹੀਂ ਫਰਮਾਇਆ ਹੋਵੇ ਆਪ ਤਿਆਰ ਦੋਨੋਂ ਬਾਪ ਔਰ ਬੇਟਾ ਓਏ ਛੁਰੀ ਉਸਨੇ ਸੰਭਾਲੀ ਤੋ ਜੱਟ ਕਦਮੋਂ ਮੈਂ ਆ ਲੇਟਾ ਪਛਾੜਾ ਔਰ ਸੀ ਬੁੱਢਣਾ ਸੀ ਨਾਇ ਮਾਸੂਮ ਪਰ ਰਖਾ ਚੁਈ ਪੱਤਰ ਪੇ
ਜਿਹੜੀ ਔਰ ਹਾਥ ਹਲਕੂਮ ਪਰ ਰੱਖਾ ਹੋਏ ਜਬਰਾਈਲ ਨਾਜ਼ਿਲ ਔਰ ਤਾਮ ਹਾਥ ਹਜ਼ਰਤ ਕਾ ਕੇ ਬਸ ਇਮਤਿਹਾਨ ਮਕਸੂਦ ਤਾ ਈਸਾ ਜ਼ਰੂਰਤ ਕਾ ਕਦ ਸਤ ਕਤਲ ਰੋਇਆ ਇਨਾ ਕਜ਼ਾਲਿਕਾ ਨਜ਼ਰ ਕਦ ਸਤ ਕਤਲ ਰੋਇਆ ਇਨਾ ਕਜ਼ਾਲਿਕਾ ਨਜ਼ਰ ਮੁਜ਼ਨੀਨ ਇਨਾ ਮੂਮਿਨ ਇਬਾਦ ਨਾਲ ਮੂਮਿਨੀ ਸਦਕੇ ਜਾਵਾਂ ਇਹ ਵੀ ਵੇਲੇ ਬੁਜ਼ੁਰਗਾਂ ਨੇ ਜਨਾਬੇ ਖਲੀਲ ਫਿਰ ਤੁਰ ਗਾਣੇ ਫਿਰ ਆਦਰ ਆ ਗਿਆ ਮੇਰੇ ਖਲੀਲ ਤੇਰਾ ਬੇਟਾ ਜਵਾਨ ਹੋ ਰਿਹਾ ਹੈ ਜਾਓ ਜਾ ਕੇ ਤੁਸੀਂ ਜਨਾਬ ਬੈਤੁੱਲਾ ਦੀਆਂ ਤਮੀਰਾਂ ਕਰੋ ਜਨਾਬੇ ਖਲੀਲ ਇਸਲਾਮ ਫਿਰ ਆਏ ਨੇ ਉਹ ਪੁੱਤਰ ਮੈਨੂੰ ਆਦਰ ਹੈ ਅਸੀਂ ਬੈਤੁੱਲਾ ਦੀਆਂ ਤਮੀਰਾਂ ਕਰੀਏ ਬਾਪ ਆਉਂਦਾ ਅੱਬਾ ਜੀ ਹੁਕਮ ਕਰੋ ਕਰਨਾ ਕੀ ਚਾਹੁੰਦੇ ਹੋ ਪੁੱਤਰ ਰਾਜਗੀਰੀ ਮੈਂ ਕਰਾਂਗਾ ਮਜ਼ਦੂਰੀਆਂ ਤੂੰ ਕਰਨੀਆਂ ਨੇ ਇਹ ਘਰ ਬਣਾਉਣਾ ਸਾਡੀਆਂ ਜ਼ਿੰਮੇਦਾਰੀਆਂ ਅੱਲਾ ਅੱਲਾ ਜਨਾਬੇ ਖਲੀਲ ਅਲੈਹਿਸਸਲਾਮ ਅੱਜ ਕਰਕੇ ਬੈਤੁੱਲਾ ਬਣਾ ਰਹੇ ਨੇ ਜਨਾਬੇ ਇਸਮਾਇਲ ਪੱਤਰ ਲੈ ਕੇ ਆ ਰਹੇ ਨੇ ਬੈਤੁੱਲਾ ਦੀਆਂ ਤਮੀਰਾਂ ਹੋ ਜਾਂਦੀਆਂ ਨੇ ਫਰਮਾਇਆ ਮੇਰੇ ਖਲੀਲ ਇਹਦੀਆਂ ਸਫਾਈਆਂ ਕਰਦੇ ਹੋਣਾ ਅੱਲਾ ਸਫਾਈਆਂ ਕਰ ਦਿੱਤੀਆਂ ਨੇ ਫਰਮਾਇਆ ਉੱਚੀ ਪਹਾੜੀ ਤੇ ਖਲੋ ਜਾਓ ਅੱਲਾ ਕੀ ਕਹਿੰਦਾ ਆਵਾਜ਼ ਆਉਂਦੀ ਹੈ ਵਾ ਅਜ਼ਨ ਫਿਨ ਮਿਨ ਕੁਲ ਫਜਨ ਅਮੀ ਫਰਮਾਇਆ ਮੇਰੇ ਇਬਰਾਹੀਮ ਉੱਚੀ ਥਾਂ ਤੇ ਖਲੋ ਕੇ ਲੋਕਾਂ ਨੂੰ ਕਹਿ ਦਿਓ ਹੱਜ ਕਰਨ ਵਾਸਤੇ ਆਓ ਅੱਲਾ ਇੱਥੋਂ ਆਵਾਜ਼ਾਂ ਕਿੱਥੋਂ ਤੱਕ ਜਾਣਗੀਆਂ ਫਰਮਾਇਆ ਆਵਾਜ਼ ਦੇਣਾ ਤੇਰਾ ਕੰਮ ਹੈ ਪਹੁੰਚਾ ਦੇਣਾ ਮੇਰਾ ਕੰਮ ਹੈ ਜਨਾਬੇ ਖਲੀਲ ਨੇ ਆਵਾਜ਼ਾਂ ਦਿੱਤੀਆਂ ਅੱਲਾ ਅੱਲਾ ਇੱਕ ਦੋ ਦੋਸਤਾਂ ਦੇ ਇੱਕ ਦੋ ਸ਼ੇਰਾਂ ਦੇ ਆਰਡਰ ਨੇ ਇਨਸ਼ਾਅੱਲਾ ਉਹ ਵੀ ਪੂਰੇ ਕਰਨੇ ਨੇ ਤਾਂ ਤੁਹਾਨੂੰ ਤੇਜ਼ੀ ਤੇਜ਼ੀ ਮੈਂ ਲੈ ਕੇ ਜਾ ਰਿਹਾ ਹੁਣ ਜਨਾਬ ਆਵਾਜ਼ਾਂ ਦਿੱਤੀਆਂ ਨੇ ਪਰ ਕਾਬੇ ਦੇ ਰੱਬ ਦੀ ਕਸਮੇ ਹੁਣ ਜਾਓ ਟੀਵੀ ਖੋਲ ਕੇ ਵੇਖੋ ਇਸ ਵੇਲੇ ਜਾਓ ਸੋਸ਼ਲ ਮੀਡੀਆ ਖੋਲ ਕੇ ਵੇਖੋ ਅੱਲਾ ਪਾਕ ਦੀ ਕਸਮੇ ਖਲੀਲ ਦੀਆਂ ਆਵਾਜ਼ਾਂ ਨੇ ਉੱਥੇ ਪੈਰ ਰੱਖਣ ਨੂੰ ਥਾਂ ਕੋਈ ਨਹੀਂ ਜੇ ਨਹੀਂ ਐਤਬਾਰ ਚੱਲੋ ਮੱਕੇ ਸ਼ਰੀਫ ਨੀ ਬੈਤੁੱਲਾ ਅੰਦਰ ਬਾਨੀ ਜਿਸ ਦਾ ਹਨੀਫ ਨੀ ਹਰ ਹਰ ਮੁਲਕੋ ਪਹੁੰਚਣ ਜਵਾਨ ਜ਼ਈਫ ਨੀ ਗੋਰੇ ਤੇ ਕਾਲੇ ਉਹਦੇ ਕੋਈ ਨਹੀਂ ਨਤਾਰਦਾ ਨਾਮ ਮੁਹੰਮਦ ਵਾਲਾ ਗੂੰਜ ਪਾ ਦੇਣੀ ਸੱਲੱਲਾਹੁ ਮੈਂ ਤੁਹਾਡੇ ਲਈ ਇਨਸ਼ਾਅੱਲਾ ਇੱਕ ਦੁਆ ਵੀ ਕਰਨੀ ਹੈ ਦਰੂਦ ਦੀਆਂ ਛੱਲਾਂ ਪਾਓ ਔਰ ਦਰੂਦ ਦੇ ਬਾਅਦ ਦੁਆ ਦੀ ਕਬੂਲੀਅਤ ਦੇ ਚਾਂਸ 100% ਹੋ ਜਾਂਦੇ ਨੇ ਨਾਮ ਮੁਹੰਮਦ ਮੈਂ ਨਹੀਂ ਤੇ ਰੁਕਣਾ ਤੁਸੀਂ ਸੱਲਾ ਸੱਲਾ ਗੂੰਜ ਪਾ ਕੇ ਕਹਿਣਾ ਨਾਮ ਮੁਹੰਮਦ ਵਾਲਾ ਕਾਲ ਜੇ ਠਾਰਦਾ ਓਏ ਉੱਚੇ ਖਲੋ ਕੇ ਜ਼ਰਾ ਬਾਹਰ ਧਿਆਨ ਨੀ ਵਿਜੇ ਫਿਰਦੇ ਵੇਖੋ ਅਰਬੀ ਜਵਾਨ ਨੀ ਗੋਰੇ ਨਸ਼ੋ ਨਾਲੇ ਰੂਮੀ ਪਹਿਲਵਾਨ ਸ਼ਾਮੀਆਂ ਦਾ ਰੰਗ ਵੇਖੋ ਢਲਕਾਂ ਪਿਆ ਮਾਰਦਾ ਨਾਮ ਮੁਹੰਮਦ ਵਾਲਾ ਕਾਲ ਜੇ ਠਾਰਦਾ ਔਰ ਗੱਲ ਬੜੀ ਪਿਆਰੀ ਉਹ ਸਾਂਵਲੇ ਰੰਗਾਂ ਵਾਲੇ ਇਹ ਪਾਕਿਸਤਾਨੀ ਜੇ ਅੱਲਾ ਸਾਨੂੰ ਲੈ ਜਾਏ ਉਹ
سامنے رنگا والے پاکستانی جے مدر دے پینے نک چینی جپانی جے او گورے دے پتلے زلفا والے ایرانی جے اے ہر ایک مرید میری سچی سرکار دا نام محمد والا کال جے تھار دا تے گل بڑی پیاری اوے گورے تے پارے چہرے کابل خراسان دے او غزنی تے بلکی موٹے سونے نے شان دے او لوگ فرانسی تونا لمیاں سہام دے اوے کالا تے موٹا چہرہ حبش دیار دا نام محمد والا صلی اللہ علیہ وسلم وہ جرمن دن مارک چہرے آتے لالی جے ناروے سویڈن اچے ناک لالی جے آئرش انگلینڈ چٹا رنگ کمالی جے نور ایمانو چہرہ چمکا پہ ماردا نام محمد والا اللہ بیت اللہ دی حاضری نصیب فرما اللہ اے منظر اکھاں نہ ویکھنے نصیب فرما او لوگ امریکن لمے سراں دے پارے نی قدم آنے بورے اندل سی سارے نی اٹلی تے مصری رنگ گورے نے آرے نی ہر ایک مرید میری سچی سرکار دا نام محمد والا کال جے تھار دا اور گل بڑی پیاری او گل مکدی مکا دیاں اوے دسا میں لوکاں جویں خلقت اے آئی اے اوے کلمے دی عاشق حالت وانگ سدائی اے نبی دا غلام ہر ایک دیندا دہائی اے ہر ایک مرید میری سچی سرکار دا نام محمد والا صلی اللہ علیہ وسلم تے ہن دعا کر لی اپنے واسطے اللہ سانو انہاں رونقاں شامل فرماؤ اج عرفات دی رونق لگی ہے ہاتھ چکو ہاں مالکہ اگلے سال عرفات جمع فرما دے اللہ اگلے سال عرفات جمع فرما دے لے میں دعا کر لگا جملے جملے پہ آمین آکھ نہیں اللہ سانو بھی بولا لے اسی جانا ہے حج نو اللہ سانو بھی بولا لے اسی جانا ہے حج نو ساڈی ایہو ہی دعا مولا لے جے سب نو جدو جہاد وچ بہ کے اسی مکے جاواں گے بیت اللہ دے دوالے پھر چکر لاواں گے گل پا کے حرام سیروں لا کے پگ نو رب سانو بھی بولا لے اسی جانا ہے حج نو رب سانو بھی بلا لے اسی جانا ہے حج نو صرف تیرا ہی سہارا سانو اللہ سونیا اللہ دولتاں دے مان کوئی نہیں اپنے کمالات دے مان کوئی نہیں اللہ صرف تیرا ہی سہارا سانو اللہ سونیا دکھا دے حرم دا نظارہ سانو اللہ سونے تیرے گھر اسی جانے چھڑ کے سارے جگ نو مولا سانو بھی بلا لے اسی جانے حج نو لباس قبر والا ازیو تے پا کے آوانگے سارے دنیا دے فکر مکا کے آوانگے ختم کر کے آوانگے اسی اپنی سجدہ جنو رب سانو بھی بلا لے اسی جانے حج نو ساڈی ہوئے دعا مولا لے جائے سب نو اسی حاضر اسی حاضر میرے اللہ سونے
ਅਸੀਂ ਹਾਜ਼ਰ, ਅਸੀਂ ਹਾਜ਼ਰ ਸਾਡੇ ਅੱਲਾ ਸੋਹਣਿਆ, ਤੇਰੇ ਘਰ ਜਿਹਾ ਹੋਰ ਨਹੀਂ ਕੋਈ ਘਰ ਸੋਹਣਿਆ, ਦੇ ਹਮਦ ਦੀ ਤੋਫੀਕ ਸਾਡੀ ਸ਼ਾਰਗ ਨੂੰ, ਮੌਲਾ ਸਾਨੂੰ ਵੀ ਬੁਲਾ ਲੈ ਅਸੀਂ ਜਾਣੇ ਹੱਜ ਨੂੰ, ਸਾਡੀਆਂ ਦੁਆਵਾਂ ਤੂੰ ਰੱਬਾ ਮਨਜ਼ੂਰ ਕਰ ਲਈ, ਸਾਡੀਆਂ ਦੁਆਵਾਂ ਤੂੰ ਰੱਬਾ ਮਨਜ਼ੂਰ ਕਰ ਲਈ, ਹੱਜ ਵਾਸਤੇ ਤੂੰ ਸਾਰਿਆਂ ਨੂੰ ਕਬੂਲ ਕਰ ਲਈ, ਕਰੀ ਰਹਿਮਤ ਦੀ ਨਜ਼ਰ ਨਾ ਵੇਖੀ ਸਾਡੇ ਚੱਜ ਨੂੰ, ਰੱਬਾ ਸਾਨੂੰ ਵੀ ਬੁਲਾ ਲੈ ਅਸੀਂ ਜਾਣਾ ਹੱਜ ਨੂੰ, ਸਾਡੀ ਇਹੋ ਇਹ ਦੁਆ ਮੌਲਾ ਲੈ ਲੈ ਸਭ ਨੂੰ, ਔਰ ਕੁਰਾਨ ਕੀ ਆਂਦਾ, ਇੰਨਾ ਅਵਾ ਲਬੈ ਅੱਲਾ ਸਾਨੂੰ ਸਾਡੀਆਂ ਫੈਮਲੀਆਂ ਸਮੇਤ ਅੱਜ ਉਮਰੇ ਨਸੀਬ, ਅੱਲਾ ਸਾਰੀ ਬਰਾਦਰੀ ਸਮੇਤ ਅੱਜ ਉਮਰੇ ਨਸੀਬ ਫਰਮਾ, ਮਾਲਕਾ ਪੂਰੀ ਜਮਾਤ ਸਮੇਤ ਅੱਜ ਉਮਰੇ ਨਸੀਬ ਫਰਮਾ, ਅੱਲਾ ਬਾਰ ਬਾਰ ਬੈਤੁੱਲਾ ਦੀ ਹਾਜ਼ਰੀ ਨਸੀਬ ਫਰਮਾਏ, ਮਾਲਕਾ ਇੱਥੇ ਰੁਪਈਏ ਦੀ ਗੱਲ ਨਹੀਂ, ਅੱਲਾ ਦੀ ਕਸਮ, ਕੱਲ ਮੈਂ ਇੱਕ ਬੰਦੇ ਕੋਲ ਬੈਠਾ ਤਾ 10 ਲੱਖ 11 ਲੱਖ ਰੁਪਈਆ ਪ੍ਰਾਈਵੇਟ ਹੱਜ ਦਾ, ਮੈਨੂੰ ਆਵਾਜ਼ ਆਈ ਮੈਂ ਜਾ ਪਹੁੰਚਿਆ ਫਿਰ ਨਹੀਂ ਜਾਇਆ, ਇੱਥੇ ਲੋਕੀ ਰੁਪਈਏ ਵੀ ਚੁੱਕੀ ਫਿਰਦੇ ਨੇ, ਇੱਥੇ ਲੋਕੀ ਪੈਸੇ ਵੀ ਚੁੱਕੀ ਫਿਰਦੇ ਨੇ, ਅੱਲਾ ਪਾਕ ਦੀ ਕਸਮੇ ਇੱਥੇ ਨਾ ਅਮੀਰਾਂ ਦੀ ਗੱਲ ਹੈ ਨਾ ਗਰੀਬਾਂ ਦੀ ਗੱਲ ਹੈ, ਮੱਕੇ ਮਦੀਨੇ ਜਾਣਾ ਬੋਲੋ ਨਸੀਬਾਂ ਦੀ ਗੱਲ ਹੈ, ਅੱਲਾ ਸਾਡੇ ਮੁਕੱਦਰ 'ਚ ਲਿਖ ਦੇ, ਅੱਲਾ ਸਾਨੂੰ ਆਪਣੇ ਕੁਰਾਨ ਨਬੀ ਦੇ ਫਰਮਾਨ 'ਤੇ ਅਮਲ ਦੀ ਤੋਫੀਕ ਅਤਾ ਫਰਮਾਏ।